ਹਕਮਤੋ ਸੁਖੁ ਖੁਦਾਵੰਦ ਵਾਲੀ ਮਾਲਕ ਮੁਲਕ ਮਲਕ ਦਾ ਲੱਖ ਕਰੋੜ ਕਰਨ ਚਤਰਾਂ ਕੋਈ ਪਛਾਣ ਨਾ ਸਕਦਾ ਕੁਦਰਤ ਨਾਲ ਰਹੇ ਸਰਗਰਦਾ ਦਾਇਮ ਚਰਖ ਫਲਕ ਦਾ ਹਾਸ਼ਮ ਖੂਬ ਹੋਈ ਗੁਲਕਾਰੀ ਫਰਸ਼ ਫਨਾ ਖਲਕ ਦਾ ਹਕਮਤ ਨਾਲ ਹਕੀਮ ਅਜ਼ਲ ਦੇ ਨਕਸ਼ ਨਿਗਾਰ ਬਣਾਇਆ ਹਰ ਅਰਵਾ ਅਸੀਰ ਇਸ਼ਕ ਦਾ ਕੈਦ ਜਿਸਮ ਵਿੱਚ ਪਾਇਆ ਜੋ ਮੁਖ ਲੋਕ ਨ ਬਾਹਰ ਉਸ ਥੀ ਅਰਜ ਸਮਾ ਵਿੱਚ ਆਇਆ ਹਾਸ਼ਮ ਜੋਸ਼ ਬਹਾਰ ਇਸ਼ਕ ਦੀ ਹਰ ਇੱਕ ਸ਼ਾਨ ਸੁਹਾਇਆ ਹੁਸਨ ਕਲਾਮ ਜੋ ਸ਼ਾਇਰ ਕਰਦੇ ਸੁਖਨ ਸਾਥੀ ਆਇਆ ਜਿਹਾ ਕੁਅਕਲ ਸ਼ੌਰ ਸਾਡਾ ਅਸਾਂ ਪਿਆਖ ਸੁਣਾਇਆ ਸੁਣ ਸੁਣ ਹੋਤ ਸਸੀ ਦੀਆਂ ਬਾਤਾਂ ਕਾਮਲੇਸ਼ਕ ਕਮਾਇਆ ਹਾਸ਼ਮ ਜੋਸ਼ ਤਬੀਅਤ ਕੀਤਾ ਵੈਮੇ ਤੇ ਵਾਲ ਆਇਆ ਆਦਮ ਜਾਂ ਪੰਬੋਰ ਸ਼ਹਿਰ ਦਾ ਸਾਹਿਬ ਤਖਤ ਕਹਾਵੇ ਵਹਿਸ਼ਤ ਯੁਰਜਨਾਇਤ ਆਦਮ ਹਰ ਇੱਕ ਸੀਸਨੇ ਵਾਵੇ ਜਾਜ ਲਾਲ ਸਿਕੰਦਰ ਵਾਲਾ ਖਾਤਰ ਮੌਲਨ ਲਿਆਵੇ ਹਾਸ਼ਮ ਆਖ ਜਵਾਨ ਨਾ ਸਕਦੀ ਕੌਣ ਤਾਰੀਫ ਸੁਣਾਵੇ ਸ਼ਹਿਰ ਪੰਬੋਰ ਮਕਾਨ ਇਲਾਹੀ ਬਾਗ ਬਹਿਸ਼ਤ ਬਣਾਇਆ فرش فروش چمن گول بوٹا ہر ایک ذات لگایا ندیاں تلاؤ خوب سہایا رہے وچ فسیا دام فریب وشایا امیر وزیر غلام کروڑا لشکر فوج خزانے بارک سرخ نشان ہزاراں ਸ਼ਾਮ ਘਟਾਂ ਸ਼ਮਿਆੰਨੇ ਖਾਵਣ ਖੈਰ ਫਕੀਰ ਮੁਸਾਫਰ ਸਾਹਿਬ ਹੋਸ਼ دیਵਾਨੇ ਹਾਸ਼ਮ ਇਸ ਗਮੀ ਵਿੱਚ ਆਜਿਦ ਹੋਸ਼ ਔਲਾਦਨ ਖਾਨਨੇ ਖਾਹੇ ਸ਼ੇਖਸ ਔਲਾਦ ਹਮੇਸ਼ਾ ਪੀਰ ਸ਼ਹੀਦ ਮਨਾਵੇ ਦੇਲਵਾਸ ਪੋਸ਼ਾਕ ਬਰਹਿਨਾਂ ਭੁਖਿਆਂ ਤਾਮ ਖਵਾਵੇ ਦੇਖੋ ਝਾੜ ਮੁਸਾਫਰ ਕਾਰਨ ਤਾਲ ਸਰਾਏ ਬਣਾਵੇ ਹਾਸ਼ਮ ਕਰਸ ਜਹਾਨ ਦੁਆਈ ਆ ਸਾਈਂ ਵਰ ਲਿਆਵੇ ਦੁਰੇ ਯਤੀਮ ਸਦਫ ਵਿੱਚ ਆਇਆ ਸੁਣੀ ਪੁਕਾਰ ਦਿਲਾਂ ਦੀ ਫਿਰੀ ਬਹਾਰ ਸ਼ਗੂਫੇ ਵਾਲੀ ਹੋਈ ਉਮੈਦ ਗੁਲਾਾਂ ਦੀ ਸੇਜ ਮਲੂਕ ਹੋਈ ਅਬ ਰੇਸ਼ਮਾ ਆਹੀ ਸਖਤ ਸੂਲਾਂ ਦੀ ਆਸ਼ਮ ਦੇਖ ਹੋਈ ਗੁਲ ਲਾਲਾ ਹੋਗ ਬਹਾਰ ਫੁੱਲਾਂ ਦੀ ਸੱਸੀ ਜਨਮ ਲਿਆ ਸ਼ਬ ਕਦਰੇ ਮਿਸਲ ਹੈ ਲਾਲ ਦਰਖਸ਼ਾ ਵੇਖ ਬਿਆਵ ਹੋਣ ਨਗ ਮੋਤੀ ਮਾਣਕ ਲਾਲ ਬਦਖਸ਼ਾ ਅਕਲ ਖਿਆਲ ਕਿਆ ਸੋਂ ਬਾਹਰ ਨਜ਼ਰ ਕਰਵਲ ਨਖਸ਼ਾ ਹਾਸ਼ਮਿਆਖ ਧਰੀਫੋ ਸੰਦੀ ਸ਼ਮ ਸਮੇਸਾਲ ਜਰਾਫਸ਼ ਜਮਲ ਜਹਾਨ ਹੋਈ ਖੁਸ਼ਹਾਲੀ ਫਿਰਿਆ ਨੇਕ ਜ਼ਮਾਨਾ ਨਵਤਨਾਚ ਸੁਮਾਰਨ ਕੋਈ ਤੁਰ ਪਦ ਤਾਲ ਤਰਾਨਾ ਘਰ ਸਰਵਾਰ ਸੁਟਣ ਜਰ ਮੋਤੀ ਲਾਲ ਜਵਾਹਰ ਖਾਨਾ ਹਾਸ਼ਮ ਖੇਰ ਕਿਤਾਬ ਕੋ ਰਾਮਾ ਮਿਲਕ ਮੁਆਸ਼ ਖਜ਼ਾਨਾ